ਹਾਂਜੀ ਸਟਾਰਟ ਆਖਰੀ ਤੋਂ ਪਹਿਲਾਂ ਰੱਖਣਾ ਇਹ ਕਥਨ ਸਮਾਜ ਦੇ 부ਜੇ ਹੋਏ ਤਬਕਿਆਂ ਨੂੰ ਉਭਾਰਨ ਵੱਲ ਇਸ਼ਾਰਾ ਕਰਦੇ ਹਨ ਪਰ ਇੱਥੇ ਤਾਂ ਪਹਿਲੀ ਕਤਾਰ ਵਾਲਾ ਆਖਰੀ ਕਿਸਾਨ ਆਖਰੀ ਪਾਇਦਾਰ ਤੇ ਚਲਾ ਜਾਂਦਾ ਹੈ ਡੰਡੀ ਵੀਤੇ 7 ਦਹਾਕਿਆਂ ਤੋਂ ਭਾਰਤ ਵਿੱਚ ਖੇਤ ਖលਿਹਾਲ ਸਮੇਤ ਕਿਸਾਨੀ ਲਗਾਤਾਰ ਪ੍ਰਯੋਗ ਜਾਰੀ ਹਨ ਪਰ ਨਤੀਜਾ ਪ੍ਰਣਾਲਾ ਉਥੇ ਦਾ ਉਥੇ ਵਾਲਾ ਹੈ ਡੰਡੀ ਫਿਲਹਾਲ ਇੰਨੀ ਦਿਨੀ ਦੇਸ਼ ਦੇ ਕਿਸਾਨ ਖੁੱਲੇ ਅਸਮਾਨ ਹੇਠ ਦਿੱਲੀ ਦੀ ਸੀਮਾ ਤੇ ਆਪਣੀ ਮੰਗ ਮਨਵਾਉਣ ਨੂੰ ਲੈ ਕੇ ਡਟੇ ਹੋਏ ਹਨ ਡੰਡੀ ਪੰਜਾਬ ਹਰਿਆਣਾ ਪੱਛਮੀ ਉੱਤਰ ਪ੍ਰਦੇਸ਼ ਸਮੇਤ ਦੇਸ਼ ਦੇ ਕਈ ਹਿੱਸਿਆਂ ਦੇ ਕਿਸਾਨ ਮੋਦੀ ਸਰਕਾਰ ਦੇ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਮੋਰਚਾ ਖੋਲੀ ਬੈਠੇ ਹਨ। ਡੰਡੀ ਸਰਕਾਰ ਕਾਨੂੰਨ ਵਾਪਸ ਨਹੀਂ ਲੈਣਾ ਚਾਹੁੰਦੀ ਅਤੇ ਕਿਸਾਨ ਬਿਨਾ ਕਾਨੂੰਨ ਵਾਪਸੀ ਦੇ ਵਾਪਸ ਨਹੀਂ ਜਾਣਾ ਚਾਹੁੰਦੇ ਹਨ। ਡੰਡੀ ਸਵਾਲ ਹੈ ਕਿ ਲੋਕਤੰਤਰ ਵਿੱਚ ਕੀ ਸਰਕਾਰਾਂ ਦਾ ਇਹਨਾਂ ਅੜੀਅਲ ਰਵਈਆ ਉਚਿਤ ਕਰਾਰ ਦਿੱਤਾ ਜਾ ਸਕਦਾ ਹੈ ਡੰਡੀ ਸਰਕਾਰ ਅਤੇ ਕਿਸਾਨ ਵਿੱਚ ਪੰਜ ਗੇੜ ਦੀ ਗੱਲਬਾਤ ਹੋ ਚੁੱਕੀ ਹੈ ਨਤੀਜਾ ਸੇਫਰ ਹੈ ਡੰਡੀ ਕਿਸਾਨਾਂ ਦਾ ਭਾਰਤ ਬੰਦ ਪੂਰੀ ਤਰ੍ਹਾਂ ਸਫਲ ਰਿਹਾ ਹੈ ਡੰਡੀ ਮੁੱਖ ਵਿਰੋਧੀ ਧਿਰ ਕਾਂਗਰਸ ਸਮੇਤ ਕਈ ਛੋਟੀਆਂ-ਛੋਟੀਆਂ ਪਾਰਟੀਆਂ ਇਸ ਮਾਮਲੇ ਵਿੱਚ ਕਿਸਾਨਾਂ ਦੇ ਨਾਲ ਹਨ ਡੰਡੀ ਐਵਾਰਡ ਵਾਪਸੀ ਦਾ ਦੌਰ ਵੀ ਇੰਨੀ ਦਿਨੀ ਜੋਰ ਫੜ ਰਿਹਾ ਹੈ ਡੰਡੀ ਪਰ ਇਸ ਦੁਚਿੱਤੀ ਵਿੱਚ ਖਿਡਾਰੀ ਕਲਾਕਾਰ ਅਤੇ ਆਮ ਇਨਸਾਨ ਵੀ ਦੋ ਹਿੱਸਿਆਂ ਵਿੱਚ ਵੰਡੇ ਦਿਖਾਈ ਦੇ ਰਹੇ ਹਨ ਪਰ ਕਿਸਾਨਾਂ ਦਾ ਪਲੜਾ ਭਾਰੀ ਹੈ ਡੰਡੀ ਹਾਲਾਂਕਿ ਸਰਕਾਰ ਕਾਨੂੰਨ ਵਿੱਚ ਕੁਝ ਸੋਧ ਦਾ ਇਰਾਦਾ ਜਤਾ ਰਹੀ ਹੈ ਪਰ ਕਿਸਾਨ ਇਸ ਨੂੰ ਪੂਰੀ ਤਰ੍ਹਾਂ ਖਤਮ ਕਰਨ ਦੀ ਗੱਲ ਕਰ ਰਹੇ ਹਨ ਡੰਡੀ ਪੈਰਾ ਸੰਸਦ ਵਿੱਚ ਕਿਸਾਨਾਂ ਨਾਲ ਜੁੜੇ ਤਿੰਨ ਮਹੱਤਵਪੂਰਨ ਕਾਨੂੰਨਾ ਦੀ ਮਨਜ਼ੂਰੀ ਜਿਸ ਤਰ੍ਹਾਂ ਲਈ ਗਈ ਹੈ ਉਸ ਵਿੱਚ ਕਿਸਾਨਾਂ ਤੋਂ ਨਾ ਤਾਂ ਪੁੱਛਿਆ ਗਿਆ ਅਤੇ ਨਾ ਹੀ ਉਹਨਾਂ ਦੀ ਜ਼ਰੂਰਤ ਸਮਝੀ ਗਈ ਡੰਡੀ ਸਰਕਾਰ ਕਾਨੂੰਨਾ ਤੇ ਸਫਾਈ ਦੇ ਰਹੀ ਹੈ ਅਤੇ ਕਿਸਾਨ ਸੰਸਿਆਂ ਨਾਲ ਭਰੇ ਹਨ ਡੰਡੀ ਪਹਿਲਾ ਖੇਤੀ ਪੈਦਾਵਾਰ ਵਪਾਰ ਅਤੇ ਵਣਜ ਕਾਨੂੰਨ ਹੈ ਜਿਸ ਨੂੰ ਲੈ ਕੇ ਸੰਸਾ ਹੈ ਕਿ ਇਸ ਨਾਲ ਘਟੋ ਘਟ ਸਮਰਥਨ ਮੁੱਲ ਪ੍ਰਣਾਲੀ ਖਤਮ ਹੋ ਜਾਵੇਗੀ ਅਤੇ ਕਿਸਾਨ ਮੰਡੀਆਂ ਦੇ ਬਾਹਰ ਪੈਦਾਵਾਰ ਵੇਚਣਗੇ ਤਾਂ ਮੰਡੀਆਂ ਖਤਮ ਹੋ ਜਾਣਗੀਆਂ ਡੰਡੀ ਅਜਿਹੇ ਈ ਨਾਮ ਵਰਗੀ ਸਰਕਾਰੀ ਈ-ਟ੍ਰੇਡਿੰਗ ਪੋਰਟਲ ਦਾ ਕੀ ਹੋਵੇਗਾ ਡੰਡੀ ਜਦੋਂ ਕਿ ਸਰਕਾਰ ਸਮਝ ਰਹੀ ਹੈ ਕਿ ਇਹ ਸੰਸਾ ਬਿਲਕੁਲ ਗਲਤ ਹੈ ਡੰਡੀ ਦੂਸਰੇ ਕਾਨੂੰਨ ਲੋੜੀ ਦੀ ਵਸਤੂ ਕਾਨੂੰਨ ਜਿਸ ਵਿੱਚ ਇਹ ਸੰਸਾ ਹੈ ਕਿ ਵੱਡੀਆਂ ਕੰਪਨੀਆਂ ਚੀਜ਼ਾਂ ਦਾ ਸਟੋਰੇਜ ਕਰਨਗੀਆਂ ਉਹਨਾਂ ਦਾ ਦਖਲ ਵਧੇਗਾ ਨਾਲ ਹੀ ਕਾਲਾ ਬਾਜ਼ਾਰੀ ਬਦ ਸਕਦੀ ਹੈ ਡੰਡੀ ਇਸ ਕਾਨੂੰਨ ਵਿੱਚ ਅਨਾਜ ਦਾਲਾਂ ਤੇਲਾਂ ਪਿਆਜ਼ ਅਤੇ ਆਲੂ ਆਦ ਨੂੰ ਲੋੜੀ ਦੀ ਵਸਤੂ ਦੀ ਸੂਚੀ ਚੋਂ ਹਟਾਉਣਾ ਅਤੇ ਜੰਗ ਵਾਪਸੀ અપਵਾਦ ਸਥਿਤੀ ਨੂੰ ਛੱਡ ਕੇ ਇਹਨਾਂ ਵਸਤੂਆਂ ਦੇ ਸਟੋਰੇਜ ਦੀ ਸੀਮਾ ਤੈ ਨਹੀਂ ਕੀਤੀ ਜਾ ਸਕੀ ਡੰਡੀ ਸਟਾਪ